ਖਰੀਦਦਾਰ ਦਾ ਫੋਨ ਗਿਆ ਵੀ ਇਸ ਕਰਕੇ ਤੁਹਾਡੀ ਦੁਕਾਨ ਦਾ ਜਿੰਦਾ ਟੁੱਟਿਆ ਪਿਆ। ਜਦੋਂ ਅਸੀਂ ਤਿੰਨੇ ਦੋਏ ਬੇਟੇ ਅਤੇ ਮੈਂ ਦੁਕਾਨ 'ਤੇ ਆਏ ਤਾਂ ਬਾਹਰੋਂ ਦੇਖਿਆ ਜਿੰਦਾ ਜਿਹ 'ਚ ਜਿੰਦਾ ਪਾਉਂਦੇ ਹਾਂ ਉਹਦੀ ਹੁੱਕ ਤੁੜ ਕੇ ਅੰਦਰ ਜਦੋਂ ਐਂਟਰ ਹੋਏ ਤਾਂ ਸਾਡੀ ਦੁਕਾਨ ਤੋਂ ਸਾਡਾ ਗੱਲਾ ਗਾਇਬ ਸੀ। ਗੱਲੇ 'ਚ ਤਕਰੀਬਨ ਕੋਈ 15-16 ਹਜ਼ਾਰ ਰੁਪਇਆ ਸੀ ਜਿਹੜਾ ਕੈਸ਼ ਸੀ ਉਹਦੇ 'ਚ, ਬਾਕੀ ਸਾਡੀਆਂ ਸਾਰੀਆਂ ਚੈੱਕ ਬੁੱਕਾਂ ਅਤੇ ਸਾਡੀਆਂ ਸੇਵਿੰਗ ਅਕਾਊਂਟ ਦੀਆਂ ਚੈੱਕ ਬੁੱਕਾਂ ਉਹਦੇ ਵਿੱਚ ਸੀ। ਹੋਰ ਇਸ ਤੋਂ ਇਲਾਵਾ ਕੋਈ ਨੁਕਸਾਨ? ਹੋਰ ਸਾਡੀ ਦੁਕਾਨ 'ਤੇ ਕੋਈ ਨੁਕਸਾਨ ਨਹੀਂ ਹੋਇਆ। ਜਿਵੇਂ ਲੋਹੇ ਦਾ ਸਮਾਨ ਆਇਆ? ਨਹੀਂ ਨਹੀਂ, ਲੋਹੇ ਦਾ ਵੀਰ ਜੀ ਕੋਈ ਕੀਮਤੀ ਸਮਾਨ ਨਹੀਂ ਹੋਇਆ। ਲੈਪਟੋਪ ਵੀ ਇੱਥੇ ਪਿਆ ਸੀ, ਉਹ ਵੀ ਉਰੇ ਪਈ ਆ, ਸਾਡੀਆਂ ਬੁੱਕਾਂ ਕਿਤਾਬਾਂ ਸਾਰੀਆਂ ਇੱਥੇ ਪਈ। ਕੈਮਰੇ ਲੱਗੇ ਹੋਏ ਨੇ ਸਾਰੇ, ਕੈਮਰੇ ਦੇ ਵਿੱਚ ਤਿੰਨ ਜਣੇ ਮਤਲਬ ਦੋ ਜਣੇ ਐਂਟਰ ਹੁੰਦੇ ਨੇ, ਇੱਕ ਬਾਹਰ ਖੜਦਾ, ਉਹਨਾਂ ਦੇ ਮੂੰਹ ਬੰਨੇ ਹੋਏ ਸੀ ਅਤੇ ਉਹ ਕੈਮਰੇ 'ਚ ਫੋਟੋਆਂ ਆ ਗਈਆਂ ਸਾਰੀਆਂ। ਉਹ ਜਾਂਦੇ ਗੱਲਾਂ ਚੱਕ ਕੇ ਲੈ ਕੇ ਜਾਂਦਿਆਂ ਦੀ ਫੋਟੋ ਵੀ ਨੇ, ਕਾਹਤੇ ਆਏ ਨੇ ਉਹ ਉਰੇ ਦੀ? ਸਾਨੂੰ ਤਾਂ ਬਾਹਰ ਜਾਂਦਿਆਂ ਦੀ ਦਿਖੀਆਂ ਨੇ, ਸਾਨੂੰ ਨਹੀਂ ਪਤਾ ਲੱਗਿਆ ਵੀ ਕਾਹਤੇ ਆਏ ਨੇ। ਹਾਂ, ਐਸ ਐਚ ਓ ਨੂੰ ਸਵੇਰੇ ਅਸੀਂ ਫੋਨ ਕਰਤਾ ਸੀ ਤਕਰੀਬਨ 6:15 ਵਜੇ ਦੇ ਕਰੀਬ, ਉਹਨਾਂ ਨੇ ਉਹਨਾਂ ਦਾ ਏ ਐਸ ਸੀ ਰਘਵੀਰ ਸਿੰਘ ਆਇਆ ਸੀ, ਮੌਕਾ ਦੇਖ ਕੇ ਵਗ ਗਿਆ। ਹੁਣ ਮੌਕੇ ਦੇ ਉੱਤੇ ਦੋ ਉਹਨਾਂ ਦੇ ਕਾਂਸਟੇਬਲ ਆਏ ਹੋਏ ਨੇ, ਉਹ ਕੈਮਰੇ ਦੀਆਂ ਫੋਟੋਆਂ ਲੈ ਰਹੇ ਨੇ। ਕਿਸ ਤਰ੍ਹਾਂ ਦੇਖਦੇ ਹੋ ਹਰ ਆਏ ਦਿਨ ਮੰਡੀ ਦੇ ਵਿੱਚ ਚੋਰੀ ਦੇ ਘਟਨਾ? ਦੇਖੋ, ਅਸੀਂ ਜਿਹੜਾ ਸਮਾਜ, ਅਸੀਂ ਸਮਾਜ ਕਿਹੜੇ ਪਾਸੇ ਜਾ ਰਿਹਾ, ਇਹ ਸਾਰੇ ਕੰਮ ਜਿਹੜੇ ਨਸ਼ੇੜੀ ਸਾਡੇ ਪੈਦਾ ਹੋ ਰਹੇ ਨੇ, ਇਹਦੇ ਵਿੱਚ ਪ੍ਰਸ਼ਾਸਨ ਦਾ ਮਤਲਬ ਰੋਲ ਢਿੱਲਾਪਣ ਲੱਗ ਰਿਹਾ ਮੈਨੂੰ। ਤਾਂ 3-4 ਦਿਨ ਪਹਿਲਾਂ ਸਾਡੇ 4 ਦੁਕਾਨਾਂ ਦੇ ਜਿੰਦੇ ਟੁੱਟੇ ਤੇ ਤਕਰੀਬਨ ਰੋਜ਼ ਕੋਈ ਨਾ ਕੋਈ ਵਾਰਦਾਤ ਹੋਣ ਲੱਗ ਗਈ, ਇਹਦੇ ਵਿੱਚ ਸਾਡੀ ਪ੍ਰਸ਼ਾਸਨ ਢਿੱਲਾ ਲੱਗ ਰਿਹਾ ਮੈਨੂੰ। ਕੋਈ ਟਰੇਸ ਹੋਈ ਹੈ ਚੋਰੀ? ਅੱਜ ਤੱਕ ਕੋਈ ਟਰੇਸ ਨਹੀਂ ਹੋਈ ਅੱਜ ਤੱਕ। ਮਾਹੌਲ ਨੂੰ ਦੇਖ ਕੇ ਤਾਂ ਐਵੇਂ ਜੀ ਕਰਦਾ ਵੀ ਪੰਜਾਬ ਨੂੰ ਛੱਡ ਜਾਣਾ ਚਾਹੀਦਾ, ਵੀ ਪੰਜਾਬ ਛੱਡ ਕੇ ਕਿਤੇ ਬਾਹਰ ਸਟੇਟ ਦੇ ਵਿੱਚ ਸਾਨੂੰ ਆਪਦਾ ਰਹਿਣ ਬਸੇਰਾ ਬਣਾ ਲੈਣਾ ਚਾਹੀਦਾ। ਵਪਾਰੀ ਜਿਹੜੇ ਮਾਹੌਲ ਦੇ ਵਿੱਚ ਮਾਹੌਲ ਜਿਹੜਾ ਖਰਾਬ ਹੋ ਰਿਹਾ ਸਾਡੀ, ਜਦੋਂ ਕਿ ਸਾਡੀ ਆਪਦੀ ਸਰਕਾਰ ਹੈ, ਮੈਂ ਸਰਕਾਰ ਦੇ ਵਿੱਚ ਜੁਆਇੰਟ ਸੈਕਟਰੀ ਆਮ ਆਦਮੀ ਪਾਰਟੀ ਪੰਜਾਬ ਦਾ, ਪਰ ਫਿਰ ਵੀ ਮਤਲਬ ਸਰਕਾਰ ਸੀਐਮ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨੇ, ਪਰ ਨੀਚੇ ਲੈਵਲ 'ਤੇ ਕੰਮ ਬਹੁਤ ਵਧੀਆ ਨਹੀਂ ਹੋ ਰਿਹਾ। ਪ੍ਰਸ਼ਾਸਨ ਉਹ ਥਾਂ ਦੀ ਥਾਂ ਉਹੀ ਰਿਸ਼ਵਤਖੋਰੀ, ਉਹੀ ਸੇਮ ਹਰੇਕ ਚੀਜ਼ ਉੱਥੇ ਖੜੀ ਹੈ। ਜਿਵੇਂ ਬਹੁਤ ਹੁਣ ਪਿਛਲੇ ਦਿਨ ਹੈਗਾ, ਮੁੱਖ ਮੰਤਰੀ ਸਾਹਿਬ ਨੇ ਬਹੁਤ ਸਖ਼ਤ ਨਿਰਦੇਸ਼ ਜਿਹੜੇ SSP ਸਾਹਿਬ ਦੀ ਮੀਟਿੰਗ ਬੁਲਾ ਕੇ ਦਿੱਤੇ, ਪਰ ਲੇਕਿਨ ਉਹਦੇ ਵੀ ਕੋਈ ਅਸਰ? ਉਹਦਾ ਵੀ ਕੋਈ ਅਸਰ ਨਹੀਂ ਹੋਇਆ। ਬਹੁਤ ਅਸੀਂ ਥੈਂਕ ਯੂ ਕਰਦੇ ਹਾਂ ਸੀਐਮ ਸਾਹਿਬ ਦਾ, ਵਧੀਆ ਕੰਮ ਕਰ ਰਹੇ ਨੇ। ਅਸੀਂ ਕੋਈ ਉਹਨਾਂ ਦੇ ਉਹ ਇਕੱਲੇ ਕੀ ਕਰਨਗੇ, ਥੱਲੇ ਸਿਸਟਮ ਸਾਡਾ ਜਿਹੜਾ ਪਹਿਲਾਂ ਅਸੀਂ 10 ਸਾਲ ਪੁਰਾਣਾ 20 ਸਾਲ ਪੁਰਾਣਾ ਉੱਥੇ ਹੀ ਸਿਸਟਮ ਖੜਾ। ਪ੍ਰਸ਼ਾਸਨ ਭਾਵੇਂ ਸਰਕਾਰ? ਹਾਂ, ਸਰਕਾਰ 'ਤੇ ਪਾਊਗਾ। ਜਿਹੜੀ ਚੋਰੀ ਦੀ ਘਟਨਾ ਜਿਹੜੀ ਵਾਪਰੀ ਹੈ, ਇਸ ਸੰਬੰਧ ਦੇ ਵਿੱਚ ਕੋਈ ਤੁਸੀਂ ਅਗਰਵਾਲ ਭਾਈਚਾਰੇ ਨੂੰ ਜਾਂ ਸਮਾਜ ਸੇਵੀ ਜਾਂ ਵਪਾਰੀ ਲੋਕਾਂ ਨਾਲ ਵੀ ਕੋਈ ਮੀਟਿੰਗ ਕਰੋਗੇ ਇਸ ਮਾਹੌਲ? ਬਿਲਕੁਲ ਜੀ, ਅਸੀਂ ਸਮਾਜ ਦੇ ਵਿੱਚ ਜਿੰਨੇ ਸਾਡੇ, ਮੈਂ ਅਗਰਵਾਲ ਸਭਾ ਦਾ ਪ੍ਰਧਾਨ ਅਤੇ ਜੁਆਇੰਟ ਸੈਕਟਰੀ ਆਮ ਆਦਮੀ ਪਾਰਟੀ ਪੰਜਾਬ ਅਤੇ ਪੰਜਾਬ ਦਾ ਜੁਆਇੰਟ ਸੈਕਟਰੀ ਆਮ ਆਦਮੀ ਅਗਰਵਾਲ ਸਭਾ ਦਾ ਹੋਣ ਦੇ ਨਾਤੇ ਮੈਂ ਪੰਜਾਬ ਲੈਵਲ 'ਤੇ ਇਹਨੂੰ ਗੱਲ ਰੱਖੂੰਗਾ ਅਤੇ ਇਹਨੂੰ ਅਸੀਂ ਅੱਗੇ ਸੰਘਰਸ਼ ਲਈ ਵੀ ਅੱਗੇ ਆਵਾਂਗੇ।